ਮਾਂ ਬੋਲੀ ਦੇ ਉਬਾਰ ਸੋ ਮੇਰੀ ਸੁਣ ਲਓ ਇੱਕ ਪੁਕਾਰ, ਮਾਂ ਬੋਲੀ ਦੇ ਉਬਾਰ ਸੋ ਮੇਰੀ ਸੁਣ ਲਓ ਇੱਕ ਪੁਕਾਰ, ਮੇਰੇ ਆਉਣੇ ਵਾਲੇ ਕੱਲ ਲਈ ਡੂੰਘੀ ਕਰਿਓ ਸੋਚ ਵਿਚਾਰ, ਮੈਂ ਅੱਧ ਮੋਈ ਜਿਹੀ ਹੋ ਗਈ ਮੇਰੀ ਕੋਈ ਨਾ ਲੈਂਦਾ ਸਾਰ, ਮੇਰੇ ਧੀਆਂ ਪੁੱਤ ਸੁਪੁੱਤਰਾਂ ਮੈਨੂੰ ਦਿੱਤਾ ਮਨੋ ਵਸਾਰ, ਉਹਨਾਂ ਚ ਆਪਾਂ ਸਾਰੇ ਮੌਜੂਦ ਹਾਂ। ਤੇ ਮੈਂ ਮਾਂ ਬੋਲੀ ਪੰਜਾਬ ਦੀ, ਮੇਰਾ ਵਿਰਸਾ ਬੜਾ ਅਮੀਰ, ਮੈਨੂੰ ਗੁਰੂ ਨਾਨਕ ਜੀ ਉਚਰਿਆ ਸੂਫੀ ਬੋਲੇ ਜਿਹੇ ਫਕੀਰ, ਹਨ ਲਗਾ ਮਾਤਰਾ ਅੰਗ ਮੇਰੇ ਹੈ ਪੈਂਤੀ ਮੇਰਾ ਸਰੀਰ, ਇੱਕ ਗੁਰਮੁਖੀ ਦੂਜਾ ਸ਼ਾਹਮੁਖੀ ਦਿੱਤਾ ਅੱਧ ਵਿਚਕਾਰੋਂ ਚੀਰ, ਨਾ ਤੁਸੀਂ ਸੁਤੇਲੇ ਪੁੱਤ ਮੇਰੇ ਨਾ ਮੈਂ ਮਤਰੇਈ ਮਾਂ, ਜਿਉਂਦੇ ਜੀ ਮੇਰੇ ਥੰਮ ਬਣੋ ਤੁਹਾਡੇ ਲਈ ਮੈਂ ਠੰਡੀ ਸ਼ਾਮ, ਪੁੱਤ ਵਾਰਸ ਹਾਸ਼ਮ ਸ਼ਾਹ ਹੁਸੈਨ, ਚਾਤਰਿਕ ਮੋਹ ਵੀਰ ਸਿੰਘ ਵੀਰ, ਟੀਲੂ ਨਾਨਕ ਅੰਮ੍ਰਿਤਾ ਪ੍ਰੀਤ ਲੜੀ ਸ਼ਿਵ ਕਮਲ ਵਿਧਾਤਾ ਤੀਰ, ਭਈ ਮੇਰੇ ਆਪਣਿਆਂ ਦੀ ਭੁੱਲ ਹੈ ਮੈਨੂੰ ਕਰ ਗਏ ਬਰਬਾਦ, ਮੇਰੇ ਆਪਣਿਆਂ ਦੀ ਭੁੱਲ ਹੈ ਮੈਨੂੰ ਕਰ ਗਏ ਬਰਬਾਦ, ਅਸੀਂ ਤੇ ਉਹ ਅਸੀਂ ਤੇ ਤੁਸੀਂ ਨੂੰ ਭੁੱਲ ਕੇ ਰਹਿ ਗਈ ਹਮਕੋ ਤੁਮਕੋ ਯਾਰ, ਭਈ ਜਿਉਂਦੇ ਜੀ ਪੈਂਦੀਆਂ ਦੰਦਲਾਂ ਮੈਂ ਡਿੱਗਦੀ ਹਾਂ ਗਾ ਸ਼ਿਖਾਬ, ਜਿਉਂਦੇ ਜੀ ਪੈਂਦੀਆਂ ਦੰਦਲਾਂ ਮੈਂ ਡਿੱਗਦੀ ਹਾਂ ਗਾ ਸ਼ਿਖਾ, ਮੈਂ ਨਿੰਦਾ ਆਪਣੀ ਕੁੱਖ ਨੂੰ ਤੱਕ ਲੜਦੇ ਸਕੇ ਭਰਾ, ਆ ਸਰਕਾਰਾਂ ਖਸਮਾਂ ਖਾਣੀਆਂ ਮੇਰੇ ਨਾਲ ਨਾ ਕਰਨ ਨਿਆ, ਆ ਸਰਕਾਰਾਂ ਖਸਮਾਂ ਖਾਣੀਆਂ ਮੇਰੇ ਨਾਲ ਨਾ ਕਰਨ ਨਿਆ, ਘੁਣ ਲਾਇਆ ਮੇਰੀ ਹੋਂਦ ਨੂੰ ਸਕੂਲਾਂ ਵਿੱਚ ਨਾ ਮਿਲਦੀ ਥਾਂ, ਗਲਤ ਵਰਤ ਕੇ ਬਿੰਦੀ ਟਿੱਪੀਆਂ ਮੇਰਾ ਰਹੇ ਨੇ ਰੂਪ ਵਿਗਾੜ, ਕੰਪਿਊਟਰ ਯੁੱਗ ਦੀ ਹੋਂਦ ਨੇ ਮੇਰੇ ਕੈਦੇ ਦਿੱਤੇ ਪਾੜ, ਭਈ ਮੇਰੇ ਟੋਟਕੇ ਅਤੇ ਮੁਹਾਵਰੇ ਪੰਜਾਬੀ ਸਾਹਿਤ ਦੀ ਜਾਨ, ਗੀਤ ਘੋੜੀਆਂ ਟੱਪੇ ਖੋਲੀਆਂ ਹਨ ਮਾਂ ਬੋਲੀ ਦਾ ਮਾਣ, ਮੇਰੇ ਨਾਵਲ ਅਤੇ ਕਹਾਣੀਆਂ ਸਮਾਜ ਨੂੰ ਕਰਨ ਬਿਆਨ, ਮੇਰੇ ਨਾਵਲ ਅਤੇ ਕਹਾਣੀਆਂ ਸਮਾਜ ਨੂੰ ਕਰਨ ਬਿਆਨ, ਨਾਟਕ ਛੰਦ ਸ਼ਲੋਕ ਵੀ ਉੱਚੀ ਕਰਦੇ ਮੇਰੀ ਸ਼ਾਨ, ਮੇਰੇ ਕਿੱਸਿਆਂ ਦੇ ਵਿੱਚ ਜਾਨ ਸੀ ਗਈ ਧੂੜ ਉਹਨਾਂ ਤੇ ਜਾਣ, ਮੇਰੇ ਕਿੱਸਿਆਂ ਦੇ ਵਿੱਚ ਜਾਨ ਸੀ ਗਈ ਧੂੜ ਉਹਨਾਂ ਤੇ ਜੰਮ, ਕਿਉਂ ਭਲਾ ਤੇ ਆਸ਼ਿਕ ਸੂਰਮੇ ਰੱਖ ਦਿੱਤੇ ਗਠੜੀ ਬੰਨ, ਵੀ ਅੱਜ ਖਤਰੇ ਦੇ ਵਿੱਚ ਧਰਮ ਹੈ ਨਾ ਵਿਕਸਿਤ ਹੋਣਾ ਪੰਥ, ਖਤਰੇ ਦੇ ਵਿੱਚ ਧਰਮ ਹੈ ਨਾ ਵਿਕਸਿਤ ਹੋਣਾ ਪੰਥ, ਜੇ ਵਿਸਰ ਗਏ ਮੇਰੀ ਹੋਂਦ ਨੂੰ ਕਿਵੇਂ ਪੜ੍ਹੋਗੇ ਗੁਰੂ ਗ੍ਰੰਥ, ਭਈ ਪੜ੍ਹੋ ਮਾਣ ਮਤੇ ਇਤਿਹਾਸ ਨੂੰ ਚਾਹੋ ਜੇ ਧਰਮ ਬਚਾਵਣਾ, ਪੜ੍ਹੋ ਮਾਣ ਮਤੇ ਇਤਿਹਾਸ ਨੂੰ ਚਾਹੋ ਜੇ ਧਰਮ ਬਚਾਵਣਾ, ਜਪ ਜੀ ਸੁਖਨੀ ਪਾਠ ਸੁਣੋ ਪੜ੍ਹ ਬਾਣੀ ਅਮਲ ਸਮਾਵਣਾ, ਭਈ ਹੋਰ ਪੜ੍ਹੋ ਹੋਰ ਭਾਸ਼ਾਵਾਂ ਪਾੜਿਓ ਨਾ ਭੁੱਲਿਓ ਮੇਰਾ ਮਨ, ਕਿਹਦਾ ਬੰਦਾ ਜੀ ਕਵਿਤਾ ਦਾ, ਪੜ੍ਹੋ ਹੋਰ ਭਾਸ਼ਾਵਾਂ ਪਾੜਿਓ ਨਾ ਭੁੱਲਿਓ ਮੇਰਾ ਮਾਣ, ਹੈ ਭੋਗਲ ਤਰਲੇ ਕੱਢਦਾ ਰਹਿ ਜੂ ਜਗ ਤੇ ਨਾਮ ਨਿਸ਼ਾਨ, ਰਹਿ ਜੂ ਜਗ।